ਮੁੰਡਾ ਪਹਿਲਵਾਨ ਜੀ ਕੱਲ੍ਹ ਦੇਸੀਆਂ ਖਾਈ ਵਿੱਚ ਰੈਫਰੀ ਸੀ ਬਣ ਪਾਉਣਗੇ ਵਿਜੇ ਪਹਿਲਵਾਨ ਜੀ ਤੇ ਪਹਿਲਵਾਨ ਬਰੇਸ ਸਾਡੇ ਬਿੱਲਾ ਪਹਿਲਵਾਨ ਜੀ ਕੱਲ੍ਹ ਦੇਸੀਆਂ ਖਾਈ ਵਿੱਚ ਰੈਫਰੀ ਸੀ ਬਣ ਪਾਉਣਗੇ ਵਿਜੇ ਪਹਿਲਵਾਨ ਜੀ ਤੇ ਪਹਿਲਵਾਨ ਬਰੇਸ ਸਾਡੇ ਬਿੱਲਾ ਪਹਿਲਵਾਨ ਜੀ ਕੱਲ੍ਹ ਦੇਸੀਆਂ ਖਾਈ ਵਿੱਚ ਰੈਫਰੀ ਸੀ ਬਣ ਪਾਉਣਗੇ ਵਿਜੇ ਪਹਿਲਵਾਨ ਜੀ ਤੇ ਪਹਿਲਵਾਨ ਬਰੇਸ ਸਾਡੇ ਬਿੱਲਾ ਪਹਿਲਵਾਨ ਜੀ ਕੱਲ੍ਹ ਦੇਸੀਆਂ ਖਾਈ ਵਿੱਚ ਰੈਫਰੀ ਸੀ ਬਣ ਪਾਉਣਗੇ खाड़े च पहलवान आ गया मारदा दमामे जट मेले आ गया। सो अज मेला लगेगा पासले दे खेड स्टेडियम दे विच जिथे दर्शक वीर भी आंढी गुआंढी पिंडां तों भी जो पहलवाना दे कुश्ती दे मुकाबले देखण लई पुज रहे ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ ਜਾ ਜਾਓ ਜਲਦੀ ਮੇਰੇ ਵੀਰ। ਕੇਂਦਰ ਕੁਸ਼ਤੀਆਂ ਲਗਾਤਾਰ ਖਾੜੇ ਦੇ ਵਿੱਚ ਕਰਾਈਆਂ ਜਾ ਰਹੀਆਂ। ਸੁੱਤੇ ਨੇ ਰੈਫਰੀ ਸਾਹਿਬ ਇਸ ਸਮੇਂ ਖਾੜੇ ਦੇ ਵਿੱਚ ਲਾਤੇ ਗਏ ਆ। ਸਾਨੂੰ ਜਾਂਦੇ ਨੇ ਸਤਿਗੁਰ ਅਗਲੇ ਸਾਲ ਫਿਰ ਵੱਡਾ ਸ਼ਿਵ ਮੇਲਾ ਹੋਵੇ ਤੇ ਸਾਨੂੰ ਨਗਰ ਕਮੇਟੀਆਂ ਸੱਦੇ ਪੱਤਰ ਦੇਣ। ਨਗਰ ਫੇਰੇ ਦੀ ਚੜ੍ਹਦੀ ਕਲਾ ਵਾਸਤੇ ਛੱਡੀ ਵਾਲੇ ਮੰਦਰ ਦਾ ਕੀਰਤਨ ਲਵਾਇਆ ਜਾਂਦਾ ਤੇ ਸੁੱਕਾ ਬੱਬੇ ਹਰੀ ਪਹਿਲਵਾਨ ਨੂੰ ਬੇਨਤੀ ਕੋਈ ਲਾ ਕੇ ਆ ਜਾਓ। ਅਗਲੀ ਕੁਸ਼ਤੀ ਵਾਸਤੇ ਹਨੀ ਲਲੀ ਹੈਪੀ ਬੱਬੇ ਹਰੀ ਜਿੱਥੇ ਦੁਨੀਆਂ ਦੇ ਸੁਪਰ ਡੁਪਰ ਪਹਿਲਵਾਨ ਜੀ ਦੋਨੋਂ ਪਹਿਲਵਾਨ ਖਾੜੇ ਜਾ ਜਾਓ ਜਲਦੀ ਹੁਣ ਕਿਉਂਕਿ ਕੁਸ਼ਤੀ
ਬਿੱਲਾ ਪਹਿਲਵਾਨ ਜੀ ਕਹਿੰਦਾ ਦੇਸੀਆਂ
ਅਖਾੜੇ ਵਿੱਚ ਰੈਫਰੀ ਸੀ ਬਣਵਾਉਣਗੇ ਵਿਜੇ ਪਹਿਲਵਾਨ ਜੀ ਤੇ ਪਹਿਲਵਾਨ ਬਰੇਸ਼ ਸਾਡੇ ਬਿੱਲਾ ਪਹਿਲਵਾਨ ਜੀ ਕਾਨਾ ਦੇਸੀਆਂ ਅਖਾੜੇ ਵਿੱਚ ਰੈਫਰੀ ਸੀ ਬਣਵਾਉਣਗੇ ਵਿਜੇ ਪਹਿਲਵਾਨ ਜੀ ਤੇ ਪਹਿਲਵਾਨ ਬਰੇਸ਼ ਸਾਡੇ ਬਿੱਲਾ ਪਹਿਲਵਾਨ ਜੀ ਕਾਨਾ ਦੇਸੀਆਂ ਅਖਾੜੇ ਵਿੱਚ ਰੈਫਰੀ ਸੀ ਬਣਵਾਉਣਗੇ ਵਿਜੇ ਪਹਿਲਵਾਨ ਜੀ ਤੇ ਪਹਿਲਵਾਨ ਬਰੇਸ਼ ਸਾਡੇ ਬਿੱਲਾ ਪਹਿਲਵਾਨ ਜੀ ਕਾਨਾ ਦੇਸੀਆਂ ਅਖਾੜੇ ਵਿੱਚ ਰੈਫਰੀ ਸੀ ਬਣਵਾਉਣਗੇ
ਵੀ ਕੁਛ ਕਰੋ ਜਿੱਦਾਂ ਦੀ ਕੁਸ਼ਤੀ ਓਦਾਂ ਦਾ ਮਾਨ ਸਨਮਾਨ ਪਹਿਲਵਾਨ ਦਾ ਜਿਹੜਾ ਬੇਨਤੀ ਕੇ ਫਟਾਫਟ ਮੇਰੇ ਵੀਰ ਆਗੇ ਖਾੜੇ ਦੇ ਵਿੱਚ ਆਲ ਦੁਆਲੇ ਬੈਠੋ ਹਲਕਾ ਹਲਕਾ ਢੋਲ ਤੇ ਡਗਾ ਵੀ ਵੱਜ ਰਿਹਾ ਕਿ ਸਿੰਘ ਦੀ ਤਿਆਰੀ ਕਹਿੰਦੇ ਢੋਲ ਵੱਜਦੇ ਲਾ ਕੇ ਲੰਗੋਟੇ ਆਉਣ ਸ਼ੇਰ ਗੱਜਦੇ ਲਿਸ਼ਕਦੇ ਨੇ ਪਿੰਡੇ ਗੁੰਨੇ ਹੋਏ ਤੇਲ ਦੇ ਖਾ ਕੇ ਖੁਰਾਕਾਂ ਸੋਹਣੇ ਡੰਡ ਪੇਲ ਦੇ ਮੱਥਾ ਟੇਕ ਖਾੜੇ ਚ ਪਹਿਲਵਾਨ ਆ ਗਿਆ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ ਸੋ ਅੱਜ ਮੇਲਾ ਲੱਗੇਗਾ ਪਾਸਲੇ ਦੇ ਖੇਡ ਸਟੇਡੀਅਮ ਦੇ ਵਿੱਚ ਜਿੱਥੇ ਦਰਸ਼ਕ ਵੀਰ ਵੀ ਆਂਢੀ ਗੁਆਂਢੀ ਪਿੰਡਾਂ ਤੋਂ ਵੀ ਜੋ ਪਹਿਲਵਾਨਾਂ ਦੇ ਕੁਸ਼ਤੀ ਦੇ ਮੁਕਾਬਲੇ ਦੇਖਣ ਲਈ ਪੁੱਜ ਰਹੇ ਆ ਉਹਨਾਂ ਨੂੰ ਬੇਨਤੀ ਕਰੋ ਵੀ ਇਹ ਖਾੜੇ ਦੇ ਵਿੱਚ ਆ ਕੇ ਆਪਣੀ ਸੇਵਾ ਡਿਊਟੀ ਨਿਭਾਉਣ ਸੋ ਭਲਵਾਨਾਂ ਨੂੰ ਬੇਨਤੀ ਆ ਮੇਰੇ ਵੀਰ ਜਲਦੀ ਤੋਂ ਜਲਦੀ ਜਿਹੜਾ ਭਲਵਾਨਾਂ ਦਾ ਨਾਂ ਲਿਖ ਲਿਆ ਗਿਆ ਉਸੇ ਵੇਲੇ ਮੰਨ ਲਓ ਲੰਗੋਟਾ ਲਾ ਕੇ ਤਿਆਰ ਹੋ ਕੇ ਮੇਰੇ ਵੀਰ ਖਾੜੇ ਦੇ ਵਿੱਚ ਆ ਜਾਓ ਜੀ ਤਾਂ ਜੋ ਤੇ ਸਹਿਜਪਾਲ ਸ਼ੇਪਾੜੀ ਫਗਵਾੜਾ ਦੋਨਾਂ ਭਲਵਾਨਾਂ ਨੂੰ ਬੇਨਤੀ ਕਿ ਜਲਦੀ ਖਾੜੇ ਜਾਓ ਜੀ ਜਿਹਨਾਂ ਦੀ ਰੈਫਰੀ ਦੀ ਡਿਊਟੀ ਲਾਈ ਗਈ ਹੈ ਮੈਂ ਬਿੱਲਾ ਪਹਿਲਵਾਨ ਨੂੰ ਬੇਨਤੀ ਕਰਾਂ ਕਿ ਜਲਦੀ ਤੋਂ ਜਲਦੀ ਮੱਲ ਜਿਹੜੇ ਹੈ ਉਹ ਵੀ ਖਾੜੇ ਵਿੱਚ ਸੇਵਾ ਨਿਭਾਉਣ ਨਾਲ ਹੀ ਰਾਜਾ ਮੈਦਪੁਰ ਗੁਰਪ੍ਰੀਤ ਕਾਨਾ ਢੇਸੀਆ ਇਹ ਚਾਰੇ ਭਲਵਾਨਾਂ ਨੂੰ ਬੇਨਤੀ ਹੈ ਕਿ ਜਲਦੀ ਮੇਰੇ ਵੀਰ ਤਿਆਰੀ ਕਰ ਲਓ ਕੱਪੜੇ ਲਾਓ ਤੇ ਖਾੜੇ ਦੇ ਵਿੱਚ ਆ ਜਾਓ ਉਧਰ ਦੇਖੋ ਛੋਟੇ ਛੋਟੇ ਗੁਲਾਬ ਦੇ ਫੁੱਲ ਵਰਗੇ ਰਹਿਣੀ ਦੁਨੀਆ ਤੱਕ ਇਸੇ ਤਰ੍ਹਾਂ ਉਹਨਾਂ ਦਾ ਨਾਂ ਜਿਹੜਾ ਹੈ ਅਖਾੜੇ ਦੇ ਵਿੱਚ ਗੂੰਜਣਗੇ ਵੱਡੇ ਮੰਨ ਹੋਏ ਆ ਵੱਡੇ ਚਾਦੇ ਦੀ ਰਹਿਮਤ ਇਹਨਾਂ ਪਰਿਵਾਰਾਂ ਤੇ ਹੋਈ ਹੈ ਅੱਜ 19ਵਾਂ ਵਿਸ਼ਾਲ ਸਿੰਘ ਮੇਲਾ ਜਿਹੜਾ ਪਾਸਲੇ ਦੇ ਸਕੇ ਸਟੇਡੀਅਮ ਦੇ ਵਿੱਚ ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਕਰਾਇਆ ਜਾ ਰਿਹਾ ਉੱਥੇ ਛੋਟੇ ਛੋਟੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਤੋਂ ਬਾਅਦ ਆਓ ਜੀ ਪਹਿਲੀ ਕੁਸ਼ਤੀ ਵਿਜੇ ਚਲੇਤਾ ਤੇ ਸਹਿਜਪਾਲ ਸ਼ੇਪਾੜੀ ਬਈ ਭਲਵਾਨੋ ਕੱਪੜੇ ਲਾਉਣ ਲੱਗੇ ਫੁਰਤੀ ਰੱਖਿਆ ਕਰੋ ਥੋੜ੍ਹੀ ਜਿਹੀ ਭਲਵਾਨੀ ਫੁਰਤੀ ਦਾ ਨਾਂ ਹੈ ਚੁਸਤੀ ਦਾ ਨਾਂ ਹੈ ਸੁਸਤੀ ਨਹੀਂ ਪਾਣੀ ਦੇ ਕੱਪੜੇ ਲਾਉਂਦੇ ਪੌਣਾ ਘੰਟਾ ਲੱਗ ਜਾਏ ਕੱਪੜੇ ਲਾਓ ਭਲਵਾਨ ਜਦੋਂ ਨਾਂ ਲਿਖ ਲਿਆ ਜਾਂਦਾ ਸਮਝ ਲਓ ਕਿ ਕੱਪੜੇ ਪਾੜ ਕੇ ਮੈਦਾਨ ਚ ਆਉਣ ਵਾਲੀ ਗੱਲ ਹੋਣੀ ਚਾਹੀਦੀ ਹੈ ਇੰਨੀ ਫੁਰਤੀ ਕਰੰਟ ਭਲਵਾਨ ਦੇ ਵਿੱਚ ਹੋਣਾ ਚਾਹੀਦਾ ਕਿ ਜਲਦੀ ਆਓ ਖਾੜੇ ਵਿੱਚ ਪਹਿਲੀ ਕੁਸ਼ਤੀ ਵਿਜੇ ਚਲੇਤਾ ਤੇ ਸਹਿਜਪਾਲ ਸ਼ੇਪਾੜੀ ਜਿਸ ਭਲਵਾਨ ਦੀ ਪਰਚੀ ਬਣ ਗਈ ਆ ਮੇਰੇ ਵੀ ਲੰਗੋਟਾ ਲਾ ਕੇ ਤਿਆਰ ਬਾ ਤਿਆਰ ਹੋ ਜਾਓ ਸਾਰੇ ਪਹਿਲਵਾਨ ਇਹ ਨਾ ਹੋਵੇ ਕਿ ਅਸੀਂ ਨਾ ਬੋਲੀਏ ਤੁਸੀਂ ਕੱਪੜੇ ਲਾਵੋ ਕੱਪੜੇ ਲਾ ਕੇ ਲੰਗੋਟਾ ਲਾ ਕੇ ਸਰੀਰ ਗਰਮ ਕਰਕੇ ਰੱਖੋ ਉਹ ਤਾਂ ਦੇਖੋ ਸਾਡੇ ਕਿਸੇ ਦਲੀਤਾ ਜੀ ਵੀ ਖਾੜੇ 'ਚ ਪੁੱਜ ਗਏ ਹੈ ਬਿੱਲਾ ਕਾਨਾ ਢੇਸੀਆਂ ਵੀ ਆਪਣੀ ਜ਼ਿੰਮੇਵਾਰੀ ਸੇਵਾ ਨਿਭਾਉਣ ਲਈ ਖਾੜੇ ਦੇ ਵਿੱਚ ਪੁੱਜ ਚੁੱਕੇ ਆ ਸੋ ਪਹਿਲੀ ਕੁਸ਼ਤੀ ਲਈ ਵਿਜੇ ਦਲੀਤਾ ਆਵੇ ਪਰਿਵਾਰ ਭੱਜ ਕੇ ਆਓ ਜਿਹੜਾ ਖਾੜੇ ਦੇ ਵਿੱਚ ਸਹਿਜ ਪਾਸ ਸੇਵਾੜੀ ਪਹਿਲਵਾਨ ਬੇਨਤੀ ਜਲਦੀ ਖਾੜੇ ਦੇ ਵਿੱਚ ਆ ਜਾਓ ਰਾਜਾ ਮੈਦਪੁਰ ਤੇ ਵੀ ਆ ਕੇ ਮੇਰੇ ਵੀਰ ਖਾੜੇ ਦੇ ਵਿੱਚ ਬੈਠੋ ਜੀ ਤਾਂ ਜੋ ਸਾਰਿਆਂ ਦੇ ਵਧੀਆ ਜੋੜ ਮਲਾਏ ਜਾ ਸਕਣ ਸਾਡੇ ਵਿਜੇ ਪਹਿਲਵਾਨ ਜੀ ਫਗਵਾੜਾ ਨਾਲ ਹੀ ਸ੍ਰੀ ਹਰਗੋਬਿੰਦ ਸਾਹਿਬ ਖਾੜਾ ਨੱਲੀਆਂ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੋ ਭਲਵਾਨਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਮੰਨ ਲਓ ਜਿਹੜੇ ਉਹ ਖਾੜੇ ਦੇ ਵਿੱਚ ਆਓ ਤੇ ਕੱਪੜੇ ਲਾਓ ਫਗਵਾੜਾ ਜੁੜਤੀ ਦਾ ਪਹਿਲਵਾਨ ਹੈ ਅੱਜ ਬੜੀ ਬਿਹਤਰ ਕੁਸ਼ਤੀ ਇਸ ਮੱਲ ਦੀ ਖਾੜੇ ਦੇ ਵਿੱਚ ਹੋਵੇਗੀ ਧਰਤੀ ਮਾਤਾ ਨੂੰ ਟੇਕਿਆ ਮੱਥਾ ਸਿੱਧੀ ਖਾੜੇ ਦੇ ਵਿੱਚ ਹੈ ਪਹਿਲੀ ਕੁਸ਼ਤੀ ਲਈ ਹੱਥ ਜ਼ਰੂਰ ਖੜਾ ਕਰਿਆ ਕਰੋ ਸਹਿਜਪਾਲ ਹੱਥ ਜ਼ਰੂਰ ਭਲਵਾਨ ਉਹੀ ਆ ਜਿਹੜਾ ਇਹ ਬਾਂਹ ਜਿਹੜੀ ਉਹ ਸਮਾਨ ਨੂੰ ਲੱਗਣ ਵਾਲੀ ਗੱਲ ਹੋਵੇ ਇੰਨਾ ਕਰੰਟ ਹੋਣਾ ਚਾਹੀਦਾ ਹਾਂਜੀ ਹੈ ਕਿ ਭਲਵਾਨਾਂ ਨੂੰ ਬੇਨਤੀ ਕਿ ਮਗਰੇ ਮੇਰੇ ਵੀ ਲੰਗੋਟੇ ਲਾ ਕੇ ਸਾਰੇ ਪਹਿਲਵਾਨ ਜਿਹੜੇ ਤਿਆਰ ਬਾ ਤਿਆਰ ਰਹਿਣਗੇ ਸੋ ਸਤਿਗੁਰ ਦੀ ਬੜੀ ਅਪਾਰ ਕਿਰਪਾ ਉਸ ਸੁਭ ਡੁਪਰ ਪਹਿਲਵਾਨ ਜਿਨ੍ਹਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਇਹ 19ਵਾਂ ਵਿਸ਼ਾਲ ਸਿੰਘ ਮੇਲਾ ਅੱਜ ਪਾਸਲੇ ਦੇ ਖੇਡ ਸਟੇਡੀਅਮ ਦੇ ਵਿੱਚ ਕਰਾਇਆ ਜਾ ਰਿਹਾ ਹੈ ਉੱਥੇ ਪਹਿਲਵਾਨ ਵੀ ਮਾਝੇ ਮਾਲਵੇ ਦੁਆਬੇ ਦੇ ਸਾਡੇ ਸਿੰਘ ਮੇਲੇ 'ਚ ਪੁੱਜੇ ਹੈ ਕਿ ਮਾਝਾ ਮਾਲਵਾ ਦੁਆਬ ਨੇ ਧਲੇਤਾ ਜੀ ਨਾਲ ਹੀ ਅਸੀਂ ਦੇਖਦੇ ਹਾਂ ਕਿ ਰਾਜਾ ਲੁਧਿਆਣਾ ਅਤੇ ਹਲੀ ਧਲੇਤਾ ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ ਜਾ ਜਾਓ ਜਲਦੀ ਮੇਰੇ ਵੀਰ ਤਿੰਨ ਤਿੰਨ ਕੁਸ਼ਤੀਆਂ ਲਗਾਤਾਰ ਖਾੜੇ ਦੇ ਵਿੱਚ ਕਰਾਈਆਂ ਜਾ ਰਹੀਆਂ ਸੋ ਤਿੰਨ ਰੈਫਰੀ ਸਾਹਿਬ ਇਸ ਸਮੇਂ ਖਾੜੇ ਦੇ ਵਿੱਚ ਲਾ ਕੇ ਗਏ ਹੈ ਸੋ ਆਓ ਮੇਰੇ ਵੀਰ ਜਲਦੀ ਤੋਂ ਜਲਦੀ ਅਗਲੀ ਕੁਸ਼ਤੀ ਲਈ ਹਨੀ ਧਲੇਤਾ ਹੱਥ ਖੜਾ ਕਰ ਗਈ ਪਹਿਲਵਾਨ ਜਲਦੀ ਆ ਖਾੜੇ ਦੇ ਵਿੱਚ ਰਾਜਾ ਲੁਧਿਆਣਾ ਇਸ ਸਮੇਂ ਖਾੜੇ ਦੇ ਵਿੱਚ ਪਹਿਲਵਾਨ ਪੁੱਜ ਗਿਆ ਅਗਲੀ ਕੁਸ਼ਤੀ ਜੋਰਾ ਉੱਪਲ ਕੂਪਾ ਤੇ ਮਨੀ ਚਾਚੋਵਾਲ ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ ਦੇ ਵਿੱਚ ਜਲਦੀ ਆਓ ਜੀ ਜੋਰਾ ਉੱਪਲ ਕੂਪਾ ਤੇ ਮਨੀ ਚਾਚੋਵਾਲ ਪੰਜਾਬ ਦੀ ਧਰਤੀ ਗੁਰੂ ਪੀਰਾਂ ਫਕੀਰਾਂ ਰਿਸ਼ੀਆਂ ਮੁਨੀਆਂ ਦੇਵੀ ਦੇਵਤਿਆਂ ਦੀ ਧਰਤੀ ਇਹ ਹੈ
ਰੰਗਲਾ ਪੰਜਾਬ ਜੇ ਰੰਗਲੇ ਪੰਜਾਬ ਦੀ ਕੀ ਸੁਰਤ ਪਾਲਣ ਪੁੱਤ ਵੱਡਿਆਂ ਚਾਵਾਂ ਧਰਤੀ ਪੰਜ ਦਰਿਆਵਾਂ ਦੀ ਰਾਣੀ ਮਿੱਠਾ ਸ਼ਰਬਤ ਵਰਗਾ ਪਾਣੀ ਤੇ ਪਾਵਨ ਪਵਿੱਤਰ ਧਰਤੀ ਅੱਜ ਪਾਸਲੇ ਦੀ ਭਲਵਾਨਾਂ ਦਾ ਨਗਰ ਹੈ ਦਾਦੇ ਦੀ ਰਹਿਮਤ ਹੈ ਇਸ ਨਗਰ ਦੇ ਤੇ ਅਗਲੀ ਕੁਸ਼ਤੀ ਦੇ ਵੀ ਮੱਲ ਜਲਦੀ ਆਓ ਖੜੇ ਵਿੱਚ ਮੇਰੇ ਵੀਰ ਅਗਲੀ ਕੁਸ਼ਤੀ ਜੋਰਾ ਉੱਪਰ ਭੂਪਾ ਮਨੀ ਚਾਚੋਵਾਲ ਬਈ ਭਲਵਾਨੋ ਕੱਪੜੇ ਲਾਓ ਜਿਹੜਾ ਕਰੰਟ ਦੇ ਨਾਲ ਸਾਰੇ ਜੋ ਸਾਡੀ ਪ੍ਰਬੰਧਕ ਕਮੇਟੀ ਦਾ ਫੈਸਲਾ ਝੰਡੀ ਦੀ ਕੁਸ਼ਤੀ ਅਸੀਂ ਸੂਰਜ ਦੇਵਤੇ ਦੀ ਹਾਜ਼ਰੀ ਦੇ ਵਿੱਚ ਸਮੇਂ ਸਿਰ ਕਰਾਉਣੀ ਹੈ ਖਾੜਾ ਖਾਲੀ ਨਹੀਂ ਹੋਣਾ ਚਾਹੀਦਾ ਸੋ ਇਹ ਕੁਸ਼ਤੀ ਜਿਹੜੀ ਸ਼ੁਰੂ ਕਰਾ ਦਿਓ ਅਗਲੀ ਕੁਸ਼ਤੀ ਹਰਸ਼ ਮਹਿਮੋਵਾਲ ਇਹ ਵੀ ਪਹਿਲਵਾਨ ਖਾੜੇ ਜਾਓ ਤੇ ਰਾਜਨ ਬੇਰਾ ਇਹਨਾਂ ਭਲਵਾਨਾਂ ਨੂੰ ਬੇਨਤੀ ਜਲਦੀ ਖਾੜੇ ਦੇ ਵਿੱਚ ਆਈ ਜਾਓ ਵੀ ਪਹਿਲਵਾਨ ਅਗਲੀ ਕੁਸ਼ਤੀ ਦੇ ਪਹਿਲਵਾਨ ਜਿਹਦਾ ਨਾਂ ਬੋਲਿਆ ਜਾਂਦਾ ਉਹੀ ਪਹਿਲਵਾਨ ਜਿਹੜਾ ਖਾੜੇ ਦੇ ਵਿੱਚ ਆਏਗਾ ਜੀ ਅਗਲੀ ਕੁਸ਼ਤੀ ਹਰਸ਼ ਮਹਿਮੋਵਾਲ ਆਓ ਜੀ ਪਹਿਲਵਾਨ ਤੇ ਰਾਜਨ ਬੇਰਾ ਹੱਥ ਖੜਾ ਕਰੋ ਜੀ ਜਿਹੜੇ ਭਲਵਾਨ ਦਾ ਨਾਂ ਬੋਲਿਆ ਉਹੀ ਖਾੜੇ ਦੇ ਵਿੱਚ ਆਇਆ ਕਰੋ ਜਿੱਦਾਂ ਜਿੱਦਾਂ ਨਾਂ ਬੋਲਾਂਗੇ ਉੱਦਾਂ ਉੱਦਾਂ ਭਲਵਾਨਾਂ ਦੀਆਂ ਕੁਸ਼ਤੀਆਂ ਜਿਹੜੀਆਂ ਉਹ ਕਰਾਈਆਂ ਜਾਣਗੀਆਂ ਸੋ ਸਾਰੇ ਭਲਵਾਨਾਂ ਨੂੰ ਬੇਨਤੀ ਹੈ ਅਗਲੀ ਕੁਸ਼ਤੀ ਦੇ ਭਲਵਾਨਾਂ ਨੂੰ ਬੇਨਤੀ ਜਲਦੀ ਆ ਜਾਓ ਮੇਰੇ ਵੀ ਖਾੜੇ ਦੇ ਵਿੱਚ ਆ ਜਾਓ ਜੀ ਬਹੁਤ ਹੀ ਵਧੀਆ ਢੰਗ ਨਾਲ ਪਹਿਲਵਾਨਾਂ ਦੇ ਜੋੜ ਬੁਲਾਏ ਜਾ ਰਹੇ ਹੈ ਜਿਸ ਭਲਵਾਨ ਦਾ ਨਾਂ ਲਿਖਿਆ ਜਾਂਦਾ ਲੰਗੋਟਾ ਲਾ ਕੇ ਤਿਆਰ ਬੱਚਾ ਆਓ ਜੀ ਰਾਜਨ ਬੇਰਾ ਭਲਵਾਨ ਨੂੰ ਬੇਨਤੀ ਜਲਦੀ ਖਾੜੇ ਦੇ ਵਿੱਚ ਆ ਜਾਓ ਜੀ ਹਰਸ਼ ਮਹਿਮੋਵਾਲ ਖਾੜੇ ਦੇ ਵਿੱਚ ਪੁੱਜ ਗਿਆ ਕਾਲੇ ਰੰਗ ਦਾ ਲੰਗੋਟਾ ਬਸ ਹੱਥ ਖੜਾ ਕਰਾਂਗੇ ਉਹ ਸਾਨੂੰ ਆਪੇ ਪਤਾ ਲੱਗ ਜਾਣਾ ਭਲਵਾਨ ਖਾੜੇ 'ਚ ਆ ਗਿਆ ਰਾਜਨ ਬੇਰਾ ਭਲਵਾਨ ਨੂੰ ਬੇਨਤੀ ਜਲਦੀ ਆਓ ਖਾੜੇ ਦੇ ਵਿੱਚ ਵੀ ਇਹ ਨਹੀਂ ਮੰਨ ਇਹਨਾਂ ਬੱਲਾਂ ਨੂੰ ਬੇਨਤੀ ਆ ਕਿ ਜਲਦੀ ਖਾੜੇ ਦੇ ਵਿੱਚ ਆ ਜਾਓ ਬਹੁਤ ਵਧੀਆ ਕੁਸ਼ਤੀ ਹੋਣੀ ਹੈ ਹਰਸ਼ ਮਹਿਮੋਵਾਲ ਖਾੜੇ ਦੇ ਵਿੱਚ ਪੁੱਜ ਗਿਆ ਲਾਲ ਰੰਗ ਦੇ ਲੰਗੋਟੇ 'ਚ ਰਾਜਨ ਬੇਰਾ ਕਰਾਓ ਜੀ ਇਹਨਾਂ ਦੀ ਵੀ ਬੁੱਲਾ ਭਲਵਾਨ ਜੀ ਇਹਨਾਂ ਦੀ ਵੀ ਕੁਸ਼ਤੀ ਸ਼ੁਰੂ ਕਰਾ ਦਿਓ ਅਗਲੀ ਕੁਸ਼ਤੀ ਜਿੰਦੂ ਬੇਰਾ ਤੇ ਮਨੀ ਲੁਧਿਆਣਾ ਇਹ ਵੀ ਪਹਿਲਵਾਨ ਜਿਹੜੇ ਤਿਆਰ ਬਸ ਤਿਆਰ ਹੋ ਕੇ ਖਾੜੇ ਦੇ ਲਾਗੇ ਆ ਜਾਓ ਜੀ ਜਿੰਦੂ ਬੇਰਾ ਮਨੀ ਲੁਧਿਆਣਾ ਜਿਹੜਾ ਭਲਵਾਨਾਂ ਨੂੰ ਬੇਨਤੀ ਹੈ ਇਹ ਵੀ ਮੱਲ ਜਿਹੜੇ ਜਲਦੀ ਤਿਆਰ ਹੋ ਕੇ ਖਾੜੇ ਦੇ ਵਿੱਚ ਆ ਜਾਓ ਦੋਵੇਂ ਕੁਸ਼ਤੀਆਂ ਜਿਹੜੀਆਂ ਲਗਾਤਾਰ ਖਾੜੇ ਦੇ ਵਿੱਚ ਹੋਣਗੀਆਂ ਹਲਕੇ ਹਲਕੇ ਪਹਿਲਵਾਨ ਬਘੇਲ ਸਿੰਘ ਜੀ ਲਲੀਆਂ ਜਲਦੀਆਂ ਪੁੱਜਦੀਆਂ ਕਰ ਦਿਓ ਜੀ ਬਾਕੀ ਸਾਰੇ ਭਲਵਾਨ ਆਪਣੀ ਜਗ੍ਹਾ ਤੇ ਬਹਿ ਜਾਓ ਸੋ ਪੰਜਾਬ ਦੇ ਸੁਪਰ ਡੁਪਰ ਸਿੱਧ ਮੇਲੇ ਕਬੱਡੀ ਖੇਡ ਮੇਲੇ ਇਹਨਾਂ ਨਗਰਾਂ ਦੇ ਵਿੱਚ ਕਰਾਏ ਜਾਂਦੇ ਆ ਸੁਭਾਗਾ ਬੜੀ ਧਰਤੀ ਹੈ ਸੋ ਆਓ ਭਲਵਾਨਾਂ ਨੂੰ ਬੇਨਤੀ ਹੈ ਜੀ ਅਗਲੀ ਕੁਸ਼ਤੀ ਵਾਸਤੇ ਸੌਰਵ ਮੁਠੱਡਾ ਤੇ ਸੋਨੂ ਮਾਲੋ ਮਜਾਰਾ ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ 'ਚ ਆ ਜਾਓ ਸਾਬੀ ਮਾਲੋ ਮਜਾਰਾ ਤੇ ਖਾੜੇ ਦੇ ਵਿੱਚ ਬਈ ਜਦੋਂ ਪਰਚੀ ਬਣ ਗਈ ਮੱਲ ਦਾ ਲੰਗੋਟਾ ਉਸੇ ਵੇਲੇ ਲੱਗ ਜਾਣਾ ਚਾਹੀਦਾ ਕਿ ਇਹ ਨਾ ਹੋਵੇ ਕਿ ਪਰਚੀ ਸਾਡੇ ਕੋਲ ਆ ਜਾਏ ਅਸੀਂ ਨਾ ਬੋਲੀਏ ਫੇਰ ਦੇ ਵਿੱਚ ਹੋਏਗੀ ਰੈਫਰੀ ਸਾਰਿਆਂ ਨੂੰ ਬੇਨਤੀ ਕਿ ਜਲਦੀ ਖਾੜੇ ਦੇ ਵਿੱਚ ਸਾਡੇ ਬਿੱਲਾ ਕਾਹਨਾ ਕਰ ਸੀ ਜੀ ਪਹਿਲਵਾਨ ਜੀ ਜਲਦੀ ਪਹੁੰਚੋ ਉਦੋਂ ਤਿੰਨ ਤਿੰਨ ਕੁਸ਼ਤੀਆਂ ਜਿਹੜੀਆਂ ਲਗਾਤਾਰ ਇਸ ਸਮੇਂ ਖਾੜੇ ਦੇ ਵਿੱਚ ਕਰਾਈਆਂ ਜਾਣਗੀਆਂ ਬਹੁਤ ਹੀ ਬਿਹਤਰ ਮੁਕਾਬਲੇ ਸਾਰੇ ਪਹਿਲਵਾਨਾਂ ਦੇ ਅੱਜ ਪਾਸਲੇ ਦੇ ਇਸ ਸੁੰਦਰ ਸਟੇਡੀਅਮ ਦੇ ਵਿੱਚ ਕਰਾਏ ਜਾ ਰਹੇ ਆ ਸੁਰਵਾਸੀ ਪਹਿਲਵਾਨ ਗੇਜਾ ਪਾਸਲਾ ਜੀ ਜਿਨ੍ਹਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਸਮੁੱਚੇ ਪਰਿਵਾਰ ਵੱਲੋਂ ਨਗਰ ਨਿਵਾਸੀਆਂ ਵੱਲੋਂ ਇਲਾਕਾ ਨਿਵਾਸੀਆਂ ਵੱਲੋਂ ਦਿੱਤੇ ਸਹਿਯੋਗ ਦੇ ਨਾਲ ਇਹ ਸ਼ਾਨਦਾਰ ਸਿੰਘ ਮੇਲਾ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਇਆ ਜਾ ਰਿਹਾ ਹੈ ਉੱਥੇ ਬਹੁਤ ਹੀ ਬਿਹਤਰ ਕੁਸ਼ਤੀਆਂ ਇਸ ਸਮੇਂ ਦੋ ਖਾੜੇ ਦੇ ਵਿੱਚ ਚੱਲ ਰਹੀਆਂ ਅਗਲੀ ਕੁਸ਼ਤੀ ਵਾਸਤੇ ਸੁਨਾਮ ਸਿੱਧਵਾ ਤੇ ਜੀਤੀ ਮਠੱਡਾ ਫਸ ਗਏ ਕੁੰਡੀਆਂ ਦੇ ਤੂੰ ਬਹਿ ਕੇ ਵੇਖ ਜਵਾਨਾਂ ਕੁਸ਼ਤੀ ਉਹ ਹੀ ਜਿੱਤਣਗੇ ਜਿਨ
ਉਹਨਾਂ ਦੇ ਡੌਲਿਆ ਪੱਟਾਂ ਦੇ ਵਿੱਚ ਜਾਣਾ। ਅੱਜ ਡੌਲਿਆ ਪੱਟਾਂ ਦੀ ਤਾਕਤ ਦੇ ਨਾਲ ਹੀ ਕਿਹੜਾ ਮੱਲ ਇਸ ਕੁਸ਼ਤੀ ਦਾ ਫੈਸਲਾ ਕਰੇਗਾ, ਇਹ ਤਾਂ ਸਮੇਂ ਦੀਆਂ ਗੱਲਾਂ ਹੋਣਗੀਆਂ। ਅਗਲੀ ਕੁਸ਼ਤੀ ਸਦਾਮ ਸਿਦਮਾ ਅਤੇ ਜੀਤੀ ਮਠੱਡਾ, ਇਹ ਵੀ ਪਹਿਲਵਾਨ ਅਗਲੀ ਕੁਸ਼ਤੀ ਵਾਸਤੇ ਬਿਲਕੁਲ ਮੇਰੇ ਵੀ ਤਿਆਰ ਹੋ ਕੇ ਖਾੜੇ ਦੇ ਲਾਗੇ ਆਓ ਜੀ। ਅਗਲੀ ਕੁਸ਼ਤੀ ਸਦਾਮ ਸਿਦਮਾ ਅਤੇ ਜੀਤੀ ਮਠੱਡਾ, ਇਹ ਵੀ ਪਹਿਲਵਾਨ ਜਿਹੜੇ ਲਓ ਜੀ, ਜਿੱਥੇ ਕੁਸ਼ਤੀਆਂ ਬੜੀਆਂ ਸ਼ਾਨਦਾਰ ਇਸ ਸਮੇਂ ਖਾੜੇ ਦੇ ਵਿੱਚ ਹੋ ਰਹੀਆਂ, ਉੱਥੇ ਸਮੁੱਚੀ ਗ੍ਰਾਮ ਪੰਚਾਇਤ ਨਗਰ ਪਾਸਲੇ ਦਾ ਵੀ ਧੰਨਵਾਦ ਕਰਦੇ ਹਾਂ। ਉੱਥੇ ਸਾਡਾ ਜੋੜਾ ਪਾਸਲਾ ਪੱਪੂ ਪਾਸਲਾ ਗੁਰਦਾਵਰ ਜੀ ਕੇ ਸਾਰੇ ਪਰਿਵਾਰ ਦਾ ਅਸੀਂ ਧੰਨਵਾਦ ਹੈ ਕਿ ਜਿਨ੍ਹਾਂ ਦੇ ਪਰਿਵਾਰ ਵੱਲੋਂ ਆਪਣੇ ਪਿਤਾ ਸ਼੍ਰੀ ਸੁਰਗਵਾਸੀ ਪਹਿਲਵਾਨ ਗਿੱਜਾ ਪਾਸਲਾ ਜੀ, ਜਿਨ੍ਹਾਂ ਦੀ ਮਿੱਠੀ ਯਾਦ ਦੇ ਵਿੱਚ ਸਮੁੱਚੇ ਨਗਰ ਦਾ ਸਹਿਯੋਗ ਹੈ, ਸਾਰੇ ਦਾਨੀ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸਿੰਘ ਮੇਲਾ ਕਰਾਇਆ ਜਾ ਰਿਹਾ, ਜਿਹਨਾਂ ਦਾਨੀ ਵੀਰਾਂ ਨੇ ਮਾਇਆ ਇਸ ਸਿੰਘ ਮੇਲੇ ਵਾਸਤੇ ਦਿੱਤੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਤਰਸੇਮ ਸਿੰਘ ਜੀ ਉੱਗੀ ਜਿਨ੍ਹਾਂ ਵੱਲੋਂ 5000 ਰੁਪਈਆ, ਅਜੇ ਟੱਕੜ ਜੀ ਉਹਨਾਂ ਵੱਲੋਂ 2100 ਰੁਪਈਆ, ਗੁਰਮੀਤ ਸਿੰਘ ਜੀ ਗਿੱਲ 5100 ਰੁਪਈਆ, ਗੁਪਤ ਦਾਨ 1100 ਰੁਪਈਆ, ਦਰਬਾਰਾ ਸਿੰਘ ਜੀ ਕੋਟ 5100 ਰੁਪਈਆ, ਪਵਿੱਤਰ ਸਿੰਘ ਜੀ ਖੇਲਾ 11000 ਰੁਪਈਆ, ਜੀਤੂ ਪੰਚ ਜੀ 500 ਰੁਪਈਆ, ਮਹਿਰਮਪੁਰ ਤੋਂ 2100 ਰੁਪਈਆ, ਬੈਂਸਾਂ ਦੀ ਪ੍ਰਬੰਧਕ ਕਮੇਟੀ ਵੱਲੋਂ 3100 ਰੁਪਈਆ, ਬਾਰੀ ਸੋਨੂੰ ਉਹਨਾਂ ਵੱਲੋਂ 500 ਰੁਪਈਆ, ਝਰਮਨ ਸਿੰਘ ਜੀ ਮਿਸਤਰੀ 500 ਰੁਪਈਆ, ਜੋਰਾ ਸਿੰਘ ਜੀ ਸਰਪੰਚ ਸਾਹਿਬ ਵੱਲੋਂ 500 ਰੁਪਈਆ, ਜੀਵਨ ਸਰਪੰਚ ਸਾਹਿਬ ਵੱਲੋਂ 1100 ਰੁਪਈਆ, ਭੀਮਾ ਪਹਿਲਵਾਨ ਅਤੇ ਰਣਜੀਤ ਰਾਣਾ ਪਹਿਲਵਾਨ ਉਹਨਾਂ ਵੱਲੋਂ 11000 ਰੁਪਈਆ ਇਸ ਸਿੰਘ ਮੇਲੇ ਵਾਸਤੇ ਮਾਇਆ ਦਿੱਤੀ ਗਈ ਹੈ। ਤਰਸੇਮ ਸਿੰਘ ਜੀ ਜੱਟੂ 2100 ਰੁਪਈਆ, ਸੇਵਾ ਸਿੰਘ ਜੀ ਮਿਸਤਰੀ 500 ਰੁਪਈਆ, ਜਰਨੈਲ ਸਿੰਘ ਜੀ ਉਹਨਾਂ ਵੱਲੋਂ ਵੀ 1000 ਰੁਪਈਆ, ਅੱਜ ਉਸ ਚੋਟੀ ਦੇ ਪਹਿਲਵਾਨ ਜਿਨ੍ਹਾਂ ਦੀ ਮਿੱਠੀ ਯਾਦ ਨੂੰ ਸਮਰਪਿਤ 19ਵਾਂ ਵਿਸ਼ਾਲ ਸਿੰਘ ਮੇਲਾ ਕਰਾਇਆ ਜਾ ਰਿਹਾ। ਮਾਇਆ ਦੇ ਖੁੱਲ੍ਹੇ ਗੱਫੇ ਆ ਰਹੇ, ਸਤਿਗੁਰ ਚੜ੍ਹਦੀ ਕਲਾ ਰੱਖੇ, ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਮਾਇਆ ਆਈ ਹੈ, ਸਤਿਗੁਰ ਸਾਹਿਬ ਦੇ ਖਜ਼ਾਨੇ ਜਿਹੜੇ ਉਹ ਭਰਪੂਰ ਕਰੇ। ਅਗਲੀ ਕੁਸ਼ਤੀ ਦੇ ਪਹਿਲਵਾਨ ਬਿਲਕੁਲ ਮੇਰੇ ਵੀ ਤਿਆਰ ਬਾ ਤਿਆਰ ਹੋ ਜਾਓ, ਬੜੀਆਂ ਸ਼ਾਨਦਾਰ ਕੁਸ਼ਤੀਆਂ ਇਸ ਸਮੇਂ 3 ਜਿਹੜੀਆਂ ਖਾੜੇ ਦੇ ਵਿੱਚ ਕਰਾਈਆਂ ਜਾ ਰਹੀਆਂ। ਹਲਕਾ ਹਲਕਾ ਢੋਲ 'ਤੇ ਡਗਾ ਵੀ ਵੱਜ ਰਿਹਾ ਕਿ ਢੋਲ ਵੱਜਦਾ ਤੂੰਗੀ ਵੱਜਦੀ, ਨਾਲ ਲੰਗੋਜੇ ਵੱਜਦੇ ਹੈ, ਗੱਭਰੂ ਪੰਜਾਬੀ ਕਰਦੇ ਕੁਸ਼ਤੀਆਂ ਕਿੱਡੇ ਸੋਹਣੇ ਲੱਗਦੇ ਹੈ, ਕਿੱਡੀ ਸੋਹਣੇ ਦੀ ਜਵਾਨੀ ਹੈ ਜਿਹੜੀ ਅੱਜ ਪਾਸਲੇ ਦੇ ਇਸ ਸੁੰਦਰ ਸਟੇਡੀਅਮ ਦੇ ਵਿੱਚ ਬੜੀਆਂ ਸ਼ਾਨਦਾਰ ਪਹਿਲਵਾਨਾਂ ਦੇ ਕੁਸ਼ਤੀ ਦੇ ਮੁਕਾਬਲੇ ਕਰਾਏ ਜਾ ਰਹੇ ਹੈ। ਕਿਹੜਾ ਮੱਲ ਦਾ ਮਾਰ ਕੇ ਫੈਸਲਾ ਕਰੇਗਾ, ਇਹ ਤਾਂ ਸਮੇਂ ਦੀਆਂ ਗੱਲਾਂ ਹੋਣਗੀਆਂ। ਪਹਿਲਵਾਨਾਂ ਨੂੰ ਬੇਨਤੀ ਕਿ ਡਾ ਬੀਟ ਮਾਰੋ ਅਤੇ ਕੁਸ਼ਤੀ ਦੇ ਆਰ ਪਾਰ ਦੇ ਫੈਸਲੇ ਕਰੋ। ਆਰਾਂ ਦੇ ਵਿੱਚੋਂ ਕਹਿੰਦੇ ਜਿੱਤਾਂ ਨਸੀਬ ਹੁੰਦੀਆਂ, ਸਾਹਮਣੇ ਦੇਖਦੇ ਕਿ ਇਸ ਸਮੇਂ ਬਹੁਤ ਹੀ ਸਿੱਧ ਮੁਕਾਬਲੇ ਜਿਹੜੇ ਪਹਿਲਵਾਨਾਂ ਦੇ ਚੱਲ ਰਹੇ ਆ, ਵੱਜਦੇ ਹੋਏ ਢੋਲ 'ਤੇ ਗੱਡੇ ਆ, ਡਾ ਬੀਟ ਮਾਰੋ ਅਤੇ ਕੁਸ਼ਤੀ ਦੇ ਫੈਸਲੇ ਕਰੋ। ਦੇਖਾਂ ਡਾਇਆ ਉਮਰ 'ਚ ਵੱਡੇ ਮੁਕਾਬਲੇ ਇਸ ਸਮੇਂ ਮੱਲ ਖਾੜੇ ਦੇ ਵਿੱਚ ਦਿਖਾ ਰਹੇ ਹੈ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਬਾਕੀ ਜਿਹੜੇ ਪਹਿਲਵਾਨ ਅਜੇ ਵੀ ਬਾਹਰ ਖੜ੍ਹੇ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਅੰਦਰ ਆ ਕੇ ਖਾੜੇ ਦੇ ਵਿੱਚ ਬੈਠੋ। ਸਮੁੱਚੇ ਨਗਰ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਹੈ, ਸਮੁੱਚੀ ਗ੍ਰਾਮ ਪੰਚਾਇਤ ਨਗਰ ਪਾਸਲੇ ਦੇ NRI ਵੀਰਾਂ ਦੇ ਸਹਿਯੋਗ ਦੇ ਨਾਲ, ਦਾਨੀ ਵੀਰਾਂ ਦੇ ਸਹਿਯੋਗ ਦੇ ਨਾਲ ਇਹ 19ਵਾਂ ਵਿਸ਼ਾਲ ਸਿੰਘ ਮੇਲਾ ਅੱਜ ਇਸ ਸੁੰਦਰ ਸਟੇਡੀਅਮ ਦੇ ਵਿੱਚ ਕਰਾਇਆ ਜਾ ਰਿਹਾ। ਉੱਥੇ ਪਹਿਲਵਾਨ ਵੀ ਆਪਣੇ ਡਾ ਪੇਚਾਂ ਦੇ ਨਾਲ ਕੁਸ਼ਤੀ ਦੇ ਆਰ ਪਾਰ ਦੇ ਫੈਸਲੇ ਕਰ ਰਹੇ ਹੈ। ਜਿੱਥੇ ਕਹਿੰਦੇ ਹੁਕਮਾਂ ਮੈਸਰ ਪੁਰੀਏ, ਵੱਡੇ ਮੱਲ ਇਸ ਇਲਾਕੇ ਦੇ ਹੋਏ ਹੈ, ਉੱਥੇ ਕਹਿੰਦੇ ਸੁਰਗਵਾਸੀ ਪਹਿਲਵਾਨ ਗਿੱਜਾ ਪਾਸਲੇ ਨੇ ਵੀ ਪੂਰੇ ਪੰਜਾਬ ਹਿਮਾਚਲ ਦੇ ਜੰਗਲਾਂ ਦੇ ਵਿੱਚ ਕੁਸ਼ਤੀਆਂ ਲੜ ਕੇ ਗੁਰਜ ਜਿੱਤ ਕੇ ਇਹ ਪੰਜਾਬ ਦਾ ਜ਼ਿਲ੍ਹਾ ਜਲੰਧਰ ਤਹਿਸੀਲ ਫਲੌਰ ਦਾ ਕਹਿੰਦੇ ਪਾਸਲੇ ਦਾ ਨਾਂ ਜਿਹੜਾ ਰੋਸ਼ਨ ਕੀਤਾ। ਅੱਜ ਵੀ ਕਹਿੰਦੇ ਪੂਰੇ ਹਿਮਾਚਲ ਦੇ ਜੰਗਲਾਂ ਦੇ ਵਿੱਚ ਗੱਲਾਂ ਹੁੰਦੀਆਂ, ਜਦੋਂ ਉਸ ਇਲਾਕੇ ਦੇ ਸਿੰਘ ਮੇਲਿਆਂ ਦੇ ਵਿੱਚ ਜਾਈਦਾ ਅਤੇ ਪਤਾ ਲੱਗਦਾ ਕਿ ਇਹਨਾਂ ਨਗਰਾਂ ਦੇ ਵਿੱਚੋਂ ਕਹਿੰਦੇ
सुरभासी गेजा पासला पहलवान ने झंडिया के कुश्तियां लड़के गुरज जीते है। ये माण हों सत्कार उन्होंने परिवारों का कि जिस परिवार के जन्म लैके रही दुनिया तक भलवानी के खेत्र के नाम रोशन किया है। असं सारे भलवाना वालों सारी प्रबंधक कमेटी वालों सारे दर्शक वीर वालों सुरभासी पहलवान गेजा पासला जी के समुचे परिवार का भी अति धनवाद करते हैं कि जिन्हें हर साल वड्डा सहयोग लैके ये सिंह मेला भी करवाते हैं। पंजाब की जवानी नशिया पत्तिया तो बचा के सिंह मेलिया के नाल इस समय भलवानी के खेत्र के नाल जोड़ते हैं। असी सारे का बहुत बहुत धनवाद। सोनू नलेता के सूरज उपल पूपा अगली कुश्ती के भलवाना बेनती है जो भी जल्दी तैयार होकर मेरे भी खाड़े के लागे आ जाओ। उधर फैसले मिनटा सिकंटा के हो रहे हैं तो दा दुत मारो तो कुश्ती के आर पार के फैसले करो। सोनू नलेता सूरज उपल पूपा आओ भलवाना बेनती है कि जल्दी भट के मेरे वीर ये भी मन जो खाड़े के जल्दी पुजो जी दा देना भलवाना की कुश्ती जी कराई जा। कहते नूर महल का डाका कि लोग मेले जाते हैं सोने हार सिंगार लगा के सब सज्जन सज्जनिया घूमते चल आप भी चलीए सोने सानू का चोरी तो कुश्ती जी अखाड़े से शुरू करा दो। अगली कुश्ती सनी नकोदर ते सोनी हरियाबाद ये भी पहलवान तैयार होके मेरे भी खाड़े के आओ जी। अगली कुश्ती सनी नकोदर ते सोनी हरियाबाद कराओ जी। पहला साडे रेफरी साहब कराओ ये भी कुश्ती जी शुरू करा दो। बहुत ही बेहतर कुश्तियां दो है सब मेला धन धन बाबा बसाऊ जी जिन्हां दी अपार कृपा दे नाल हर साल कहिंदे कि 18-19 सितंबर दे लागे जाके वड्डा सिंह मेला जिहड़ा रूपोवाल दे विच कराया जांदा है हिंदुस्तान दे चोटी दे सुपर डुपर रुस्तम पहलवान उस सिंह मेले च हर साल अपने कुश्ती दे जोर दिखाते हैं। उत्थे अज पासलती दे खाड़ियां दे पहलवाना दे कुश्ती दे जिहड़े मुकाबले कराए जा रहे हैं। सो अगली कुश्ती दे भी पहलवान तैयार रहन मगरे ही सोनू हरियाबाद ते आकाश मैमोवाल ये भी पहलवान जिहड़े अगली कुश्ती वास्ते मन जिहड़े बिल्कुल मेरे भी तैयार बा तैयार हो जाओ। जोर ते जवानी दी खेड है पहलवानी के जोर ते जवानी दा कोई माण ना कुश्तियां वास्ते सारे पहलवान पुज चुके हैं। रखिया तां हुंदे गोडा कबरी नौजवान ने इस समय बहुत ही बेहतर कुश्ती है कि गल्लां सच्चियां सियाणियां ने आखियां खातियां खुराकां कम आउणियां जिन्हां ने खाधे ने बदाम मंगला अज उन्हां ने गोडियां लवाउणियां अज उन्हां ने धौण के गोडे रखणे जिन्हां ने दुध मक्खणा दे नाल इह शरीर पालिया सादा तो दाब ए सिक्के खाड़ियां दे विच शानदार कुश्तियां दिखा रहे हैं। मिनटां सिकंटां दे विच आर पार दीआं कुश्तियां जिहड़ियां कराईआं जा रहीआं देखदिआं कि सामने चलदी होई कुश्ती है लगा होया पूरा जोर है हर कुश्ती के पांगे जोड़ते समय दिते जा रहे हैं। सो हर कुश्ती जी है रैफरी साहब कोई बराबर नहीं छाऊनी भावें पॉइंट से करवानी पै जाए बात हर कुश्ती का रिजल्ट दर्शक भी पसंद करते हैं। कोई भी कुश्ती छोटी तो लैके झंडी तक है फैसले दर्शक वीर पसंद करते हैं क्योंकि अपनी कुश्ती का फैसला करना कोई कुश्ती जी बराबर ना छाई जाए। बहुत ही वधिया ताप इहदे नाल इह कुश्ती का जिहड़ा फैसला हो चुका है। अगली कुश्ती सनी नकोदर ते सोनी हरियाबा कराओ जी। इन्हां मल्लां दी भी कुश्ती जिहड़ी है ओह शुरू करा दिओ। बहुत बहुत धन्नवाद करदे हां जिथे साडे जूरा पासला जी पप्पू पासला जी कदाब जूके समुचे गिल परिवार का उत्थे माता नरंजन कौर का भी धन्नवाद करदे हां कि जिन्हां ने बेटियां ने भी भलवानी के खेत्र के विच अपने पिता सुरगवासी गेजा पासले वांगू अज पूरे पंजाब के सिंह मेलिया के नाम रोशन किया। श्री माता नरंजन कौर परिवार का माता का भी पूरा धन्यवाद करते हैं कि बड़ी सतगुरु की कृपा इन्होंने परिवार की इस समय दो कुश्तियां जोड़िया खाने के विच चल रही हैं तो दाव एक मार के मेरे भी फैसला आर पार का खुला समा किसी कुश्ती के लिए दिता जाएगा। दो कुश्तियां तो बाद कुश्तियां खाने के विच नहीं कराइया जाएंगी तो जिन्ना समा मिलता उन्हें समय के विच मेरे भी है कुश्ती का आर पार का जिहड़ा फैसला होना चाहिए। कुश्ती खेल है चोटी की खेल है ये खेल कबड्डी खुरती का कम भिन्ना झोटे का जी चाली की कुश्ती पता सब कलोटे का तंदुरुस्ती की खेल खेल नहीं बमारा का मेली बन के देख मेलिया मेला यारा का।
देखो अज पाछे की धरती से लगा हुआ शानदार शुभ मेला से समुद्री ग्राम पंचायत नगर पाछले का भी धन्यवाद करते हैं। माता नरेंद्र कौर समुचे गिल परिवार का धन्यवाद करते हैं। सारे यारा दोस्तों का सके संबंधियों का सारे भलवाना का धन्यवाद करते हैं कि जिन्होंने दिल खोल के माया दे के ये विशाल सिंह मेला उस रुस्तम पहलवानी मिट्टी याद अब पाछले की धरती से करा रहे हैं। सारे दानी वीर का भी बहुत बहुत धन्यवाद। ये बहुत ही बेहतर कुश्तियाँ इस समय दो अखाड़े के बच्चे चल रही हैं। जात एक मारो तो कुश्ती के आर पार के मेरे भी फैसले करो। फुर्ती की खेल है चुस्ती की खेल है कि मार मार मेहनत शरीर बनाए ने पुछते हैं लोगी कि मारे जाए ने अज पता लगेगा कि कहड़ा मन का मार के इस कुश्ती का फैसला करता है। जिस भलवान का ना बोल रहा उ भलवान खाड़े जाएगा। बाकी पहलवान अपने कपड़िया के लागे मेरे की तैयारी रखनी है। खाड़े के लिए किसी भलवान ने रश नहीं करना क्योंकि बड़े डिसिपलिन वाला भलवाना का पिंड है तो भलवाना का ही सिंह मेला है। इस करके बिल्कुल डिसिपलिन के नाल ही कुश्तियां जी कराई जा रही हैं। तो इस समय दो कुश्तियां खाड़े से चल रही हैं। अख नाग वाली झपट बाज वाली झपट मारो दा मारो कुश्ती का आर पार का फैसला करो। माया के खुले गफे जे भलवानों अज इस सिंह मेले से दिते जा रहे हैं। दो कुश्तियां हर कुश्ती के रेफरी साहब बनता जुड़ता समा क्योंकि समय की सारी जसमें थोड़े हाथ में है। असं चाहते हैं कि 6:15 बजे के लागे जाके सूर्य देवते की हाजरी के झंडी की सब तो वही कुश्ती लिए असं पूरा समा बचा के रखिए। सो ये सारे भलवानों को बेनती कि 5-7 मिनट के जो कुछ करना मेरे भी करके दिखाओ कि उस्तादा दियाँ मारा खादिया ने इश्क दियाँ फिरन जवानिया ने पहलवान भी हूँ कुछ याद हो गए सिंह कमेटियां दियाँ मेहरबानियां ने नाका वालों घूमन फड़े जाना सपेरा दे तू बह दे वेख जवाना हथ जुड़ गए शेरा दे। अज तक शेरा की लड़ाई शेरा नाल खाड़े के बच्चे कराई जा रही है। दोनों कुश्तियां बड़िया शानदार इस समय खाड़े के हो रही हैं। अगली कुश्ती नहीं सोनू हरियाबाद आकाश मेमोवाल ये भी पहलवान अगली कुश्ती वास्ते बिल्कुल मेरे वीर पहलवान तैयार बस तैयार हो जाओ। दूर से जवानी की खेल है पहलवानी दाबेद मार के मेरे वीर कुश्ती के आर पार पर फैसले होने चाहिए है। फुर्ती की खेल है चुस्ती की खेल है मावा के बली पुत बब्बर शेर है सामने देखते हैं कि उड़ती हुई मां मिली की धूड़ है। अगर कुश्ती 5-7 मिनटों बाद नहीं फैसला करते तो पॉइंट तो मेरे वीर बिना प्रवान जी फैसले करा ही जाने बाद कोई कुश्ती बराबर नहीं है जी जलाने क्योंकि दुनिया की कोई खेल नहीं कि जिसका फैसला ना हो भलवानी भी आप फैसले लाजमी कराने हैं। इस करके हार जीत वाली गल हो गई हारा में निकल करके जितना नसीब होंगे तो दाप ने मारो कुश्ती के आर पार के फैसले करो। वाजे हुए ढोलते लगे हैं मेरा मन पॉइंट बहुत ही मेरी याद आई पॉइंट बना के कबर उन्हें कुश्ती जित गई है। सारे इलाके की गल् हो हर साल वाला सिंह मेला पाछले की धरती से कराया जाता है। वे वे कबड्डी टूरनामेंट पाछले के खेल मैदानों के कराए जाते हैं। रूपोवाल जी साढ़े इलाके की चोटी भी सिंह है मछड़िया का कहते कबड्डी कप पूरी दुनिया याद करती है। सो माण वाली गल है कि अच्छ पाछले की धरती से कई जवानों के भी सुपर डुपर मुकाबले जोड़े वो खाड़े के कराए जा रहे हैं। सामने पट्टी हुई खुच है कि खुच पट्टनी ने बड़ी औखी होंगी मारनी ढाक मित्रो दा मेहनत ने नाल सबे लगते थे खा के खराक मित्रो ये तो मेहनत ना दा बेज लगते ही फैसले जोड़े कुश्ती के होंगे है। तो दो कुश्तियां इस समय खाड़े के चल रही हैं। आओ देखो सामने बल्ले बल्ले करा रहे हैं पतला पतंग जहा पहलवान है बड़ी डेंजर पोजिशन उत्ते कुश्ती है। आकाश भी देख रहे कोई दा मार के कुश्ती का फैसला करता है पर दूजे पासे सुनू हरियाबाद भी बढ़िया पहलवान इस समय उपरले पासे है। तो अगली कुश्ती सलीम शंकर हथकड़ा करो कि पहलवान
ਤੇ ਨਾਲ ਧਰਮ ਦੀ ਛੇ ਪਾਣੀ ਹੱਥ ਜ਼ਰੂਰ ਖੜਾ ਕਰੋ ਧਰਮ ਦੀ ਛੇ ਪਾਣੀ ਹੱਥ ਜ਼ਰੂਰ ਖੜਾ ਕਰੋ ਜਿਸ ਭਲਵਾਨ ਦੀ ਅੱਗੇ ਕੁਸ਼ਤੀ ਹੈ ਉਸ ਤੋਂ ਬਗੈਰ ਹੋਰ ਕਿਸੇ ਭਲਵਾਨ ਨੇ ਅਖਾੜੇ ਦੇ ਵਿੱਚ ਨਹੀਂ ਆਉਣਾ ਬਾਰੋ ਵਾਰੀ ਕੁਸ਼ਤੀਆਂ ਸਾਰਿਆਂ ਦੀਆਂ ਕਰਾਵਾਂਗੇ ਵਧੀਆ ਮਾਨ ਸਨਮਾਨ ਹੈ ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਹੈ ਕਿ ਆ ਗਏ ਨੇ ਗੱਭਰੂ ਵੇਖੋ ਖਿੱਚ ਕੇ ਤਿਆਰੀਆਂ ਮਾਰ ਮਾਰ ਮਿਹਨਤਾਂ ਤੇ ਪੌੜੀਆਂ ਸ਼ਿੰਗਾਰੀਆਂ ਅੱਜ ਸਰੀਰ ਦੇਖੋ ਗੱਭਰੂ ਨੌਜਵਾਨਾਂ ਦੇ ਐਨ ਕਹਿੰਦੇ ਤਰਾਸ਼ੇ ਹੋਏ ਸਰੀਰ ਹੈ ਅਸਾਦਾਂ ਤੋਂ ਖਾਦੇ ਡਾ ਪੇਟਾਂ ਦੇ ਨਾਲ ਮਿਹਨਤਾਂ ਦੇ ਨਾਲ ਖਾੜਿਆਂ ਦੀ ਜਿੰਦ ਜਾਨ ਹੈ ਸੋ ਦੋ ਕੁਸ਼ਤੀਆਂ ਇਸ ਸਮੇਂ ਅਖਾੜੇ ਦੇ ਵਿੱਚ ਚੱਲ ਰਹੀਆਂ ਕਿ ਅਖਾੜਿਆਂ ਦੇ ਨਾਲ ਕਿੰਨਾ ਲਾਈਆਂ ਨੇ ਤਿਆਰੀਆਂ ਖਾ ਕੇ ਖੁਰਾਕਾਂ ਜਿਹੜੇ ਕਰਨ ਤਿਆਰੀਆਂ ਖੇਡਾਂ ਨੂੰ ਕਰਦੇ ਜਿਹੜੇ ਪਿਆਰ ਮਿੱਤਰੋ ਕੁਸ਼ਤੀਕਾਰ ਮਾਵਾਂ ਦੇ ਬਲੀ ਪੁੱਤ ਬਣ ਜਾਂਦੇ ਨੇ ਸੁਪਰ ਸਟਾਰ ਮਿੱਤਰੋ ਇਹ ਸੁਪਰ ਸਟਾਰ ਮਨ ਬਣ ਕੇ ਆਉਣ ਵਾਲੇ ਸਮੇਂ 'ਚ ਇਹ ਝੰਡੀਆਂ ਦੇ ਦਾਅਵੇਦਾਰ ਹੋਣਗੇ ਆ ਜੀ ਸੁਨੀਲ ਸ਼ੰਕਰ ਅਤੇ ਧਰਮਵੀਰ ਹੱਥ ਖੜਾ ਕਰਵੇ ਧਰਮਵੀਰ ਨੀਲੇ ਰੰਗ ਦਾ ਲੰਗੂਟਾ ਕਰਾਓ ਜੀ ਇਹਨਾਂ ਮੱਲਾਂ ਦੀ ਜਿਹੜੇ ਸਾਡੇ ਕਿਸੇ ਗੋਲ ਸਾਹਿਬ ਇਹਨਾਂ ਮੱਲਾਂ ਦੀ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾ ਦਿਓ ਅਗਲੀ ਕੁਸ਼ਤੀ ਹੋਈ ਪਛਾਣ ਮਾਲੋ ਮਾਜਰਾ ਮਾਲੋ ਮਜਾਰਾ ਅਤੇ ਗੌਰਵ ਉੱਪਰ ਮੁੱਪਾ ਇਹ ਦੋਨੋਂ ਪਹਿਲਵਾਨ ਅਗਲੀ ਕੁਸ਼ਤੀ ਦੇ ਮੱਲ ਇਹ ਵੀ ਲਾਗੇ ਆ ਜਾਓ ਜੀ ਅਗਲੀ ਕੁਸ਼ਤੀ ਹੋਏਗੀ ਪਛਾਣ ਮਾਲੋ ਮਜਾਰਾ ਅਤੇ ਗੌਰਵ ਉੱਪਰ ਮੁੱਪਾ ਇਹ ਦੋਨੋਂ ਪਹਿਲਵਾਨ ਆ ਜਾਓ ਜੀ ਲਾਗੇ ਆ ਜਾਓ ਦੇਖੋ ਫੈਸਲੇ ਮਿੰਟਾਂ 'ਚ ਪਿੰਡਾਂ ਦੇ ਗਵਰਨਰ ਰਾਜਵਾਨ ਨੇ ਕਰ ਦਿੱਤੇ ਆ ਅਤੇ ਅਗਲੀ ਕੁਸ਼ਤੀ ਦੇ ਪਹਿਲਵਾਨ ਖਾੜੇ ਵਿੱਚ ਨੀਲੇ ਰੰਗ ਦਾ ਲੰਗੂਟਾ ਸੁਨੱਖਾ ਜਿਹਾ ਸਰੀਰ ਹੈ ਚੜ੍ਹਦੀ ਫਰੇਜ਼ ਹੈ ਇੱਕ ਚੜ੍ਹਦੀ ਜਵਾਨੀ ਦੂਜੀ ਅੱਖ ਮਸਤਾਨੀ ਤੀਜਾ ਭਾਰਤ ਜੋਬਨ ਦਾ ਜੋਰ ਸੋਹਣਿਆ ਤੇਰੀ ਖੇਡ ਦੇਖ ਦੇਖ ਦਰਸ਼ਕਾਂ ਨੂੰ ਚੜ੍ਹਦੀ ਹੈ ਜੋਰ ਸੋਹਣਿਆ ਦਰਸ਼ਕ ਵੀ ਤਾੜੀਆਂ ਮਾਰਦੇ ਜਦੋਂ ਕੋਈ ਮੱਲ ਵਧੀਆ ਦਾ ਪੇਚ ਮਾਰ ਕੇ ਕੁਸ਼ਤੀ ਦਾ ਫੈਸਲਾ ਕਰਦਾ ਉੱਪਰਲੇ ਪਾਸੇ ਮਾਲੋ ਮਜਾਰੇ ਦਾ ਪਹਿਲਵਾਨ ਹੈ ਹੇਠਲੇ ਪਾਸੇ ਗੌਰਵ ਹੀ ਦੇਖ ਲੈਂਗੇ ਭਲਵਾਨੀ ਦਾ ਗੌਰਵ ਹੈ ਸਰੀਰ ਭਾਵੇਂ ਹਲਕਾ ਪਰ ਦੇਖ ਲੈਂਗੇ ਦਾ ਪੇਚ ਦੇ ਨਾਲ ਕੌਣ ਇਸ ਕੁਸ਼ਤੀ ਦਾ ਫੈਸਲਾ ਕਰਦਾ ਪਹਾੜ ਵਰਗੇ ਸਰੀਰ ਦੇ ਨਾਲ ਪੰਗਾ ਲੈਣ ਵਾਲੀ ਗੱਲ ਹੈ ਪਰ ਮਿਹਨਤਾਂ ਦੇ ਨਾਲ ਹੀ ਕਹਿੰਦੇ ਗੱਲ ਬਣਦੀ ਹੈ ਕੁਛ ਵੀ ਹੋ ਸਕਦਾ ਤਿਲਕਣ ਬਾਜੀ ਦੀ ਖੇਡ ਹੈ ਪਹਿਲਵਾਨੀ ਉਹ ਦੇਖੋ ਗੌਰਵ ਹੀ ਇਸ ਸਮੇਂ ਵਧੀਆ ਪਹਿਲਵਾਨ ਗੱਭਰੂ ਨੌਜਵਾਨ ਪਛਾਣ ਮਾਲੋ ਮਜਾਰੇ ਪਹਿਲੀ ਖੇਡ ਹੈ ਪਹਿਲਵਾਨੀ ਅਗਲੀ ਕੁਸ਼ਤੀ ਮਨੀ ਮਾਲੋ ਮਜਾਰਾ ਤੇ ਸੋਨੂ ਹਰੀਪੁਰ ਇਹ ਵੀ ਪਹਿਲਵਾਨ ਅਗਲੀ ਕੁਸ਼ਤੀ ਦੇ ਮੱਲ ਬਿਲਕੁਲ ਤਿਆਰ ਬਸ ਤਿਆਰ ਹੋਇਓ ਜੀ ਮਨੀ ਮਾਲੋ ਮਜਾਰਾ ਤੇ ਸੋਨੂ ਹਰੀਪੁਰ ਇਹਨਾਂ ਪਹਿਲਵਾਨਾਂ ਨੂੰ ਬੇਨਤੀ ਕਿ ਵੀ ਪਹਿਲਵਾਨ ਫੁੱਲ ਮੇਰੇ ਵੀ ਤਿਆਰੀ ਕਰ ਲਓ ਚੜ੍ਹਦੀ ਪ੍ਰੇਸ ਹੈ ਪਹਿਲਵਾਨਾਂ ਦੀ ਕਿ ਤੁਸੀਂ ਵੱਸਦੇ ਰਹੋ ਪੰਜਾਬੀਓ ਸਾਡਾ ਵੱਸਦਾ ਰਹੇ ਪੰਜਾਬ ਫੁੱਲ ਦੁਨੀਆ ਵਿੱਚ ਮਹਿਕਦਾ ਜਿਵੇਂ ਮਹਿਕੇ ਫੁੱਲ ਗੁਲਾਬ ਤੁਸੀਂ ਵੱਸਦੇ ਰਹੋ ਪੰਜਾਬੀਓ ਸਾਡਾ ਵੱਸਦਾ ਰਹੇ ਪੰਜਾਬ ਪਰ ਸਾਹਮਣੇ ਦੇਖਦਾ ਕਿ ਅਜੇ ਵੀ ਲੱਗਾ ਹੋਇਆ ਪੂਰਾ ਜ਼ੋਰ ਹੈ ਕੁਛ ਵੀ ਹੋ ਸਕਦਾ ਪਰ ਪੂਰਾ ਜ਼ੋਰ ਵੀ ਇਸ ਸਮੇਂ ਦੇਖਦਾ ਕਿ ਮੱਲ ਮਜਾਰੇ ਦੇ ਭਲਵਾਨ ਦਾ ਲੱਗਾ ਹੋਇਆ ਇਸਲੇ ਪਾਸੇ ਦੇਖਦਾ ਕਿ ਉੱਪਲ ਗੁੱਪੇ ਦਾ ਗੌਰਵ ਹੀ ਇਸ ਵੇਲੇ ਪਤਲਾ ਪਤੰਗ ਜਿਹਾ ਪੂਰੀ ਕੋਸ਼ਿਸ਼ ਕਰ ਰਿਹਾ ਕੋਈ ਹੇਠਾਂ ਬੈਠਾ ਵੀ ਡਾ ਮਾਰ ਸਕਦਾ ਪਰ ਗੱਭਰੂ ਨੌਜਵਾਨ ਨੇ ਜਿਹੜੀ ਹੈ ਇਹ ਕੁਸ਼ਤੀ ਪਛਾਣ ਮੱਲ ਮਜਾਰੇ ਮੱਲ ਜਿੱਤ ਲਈ ਹੈ ਤੇ ਦੀਪੂ ਜਲੰਧਰ ਇਹ ਵੀ ਪਹਿਲਵਾਨ ਤਿਆਰ ਬਾ ਤਿਆਰ ਹੋ ਜਾਓ ਜੀ
ਅਗਲੀ ਕੁਸ਼ਤੀ ਹੰਸ ਸ਼ੰਕਰ ਤੇ ਦੀਪੂ ਜਲੰਧਰ ਇਹ ਵੀ ਪਹਿਲਵਾਨ ਅਗਲੀ ਕੁਸ਼ਤੀ ਵਾਸਤੇ ਤਿਆਰ ਬਾ ਤਿਆਰ ਹੋ ਜਾਓ ਕਿ ਖਾਧੇ ਨੇ ਬਦਾਮ ਨਾਲੇ ਖਾਧੀਆਂ ਨੇ ਚੂੜੀਆਂ ਪੀਤੀ ਨੇ ਸਮੈਕ ਅਸੀਂ ਚੁੰਘੀਆਂ ਨੇ ਬੋਰੀਆਂ ਇਹ ਗੱਭਰੂਆ ਜਿਹੜਾ ਮਿਹਨਤਾਂ ਕੀਤੀਆਂ ਖੁਰਾਕਾਂ ਖਾਧੀਆਂ ਨਸ਼ਿਆਂ ਪੱਤਿਆਂ ਤੋਂ ਬਚ ਕੇ ਅੱਜ ਦੇਖੋ ਪਾਛਲੇ ਦੇ ਸਿਰ ਸਿੰਘ ਮੇਲੇ ਦੇ ਵਿੱਚ ਆਪਣੀਆਂ ਸ਼ਾਨਦਾਰ ਕੁਸ਼ਤੀਆਂ ਦੇ ਮੁਕਾਬਲੇ ਵਿਖਾ ਰਹੇ ਹੈ ਅਸੀਂ ਮਾਤਾ ਨਰੰਜਨ ਕੌਰ ਦਾ ਸਮੁੱਚੇ ਪਰਿਵਾਰ ਦਾ ਅਗੀ ਧੰਨਵਾਦ ਕਰਦੇ ਹਾਂ ਕਿ ਸੁਰਗਵਾਸੀ ਪਹਿਲਵਾਨ ਗਿਰਜਾ ਪਾਸਰਾ ਜੀ ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਹੈ ਉਨੀਵਾਂ ਵਿਸ਼ਾਲ ਸਿੰਘ ਮੇਲਾ ਅੱਜ ਦੁਆਬੇ ਦਾ ਜ਼ਿਲ੍ਹਾ ਜਲੰਧਰ ਤਹਿਸੀਲ ਫਲੌਰ ਦਾ ਇਹ ਪਾਸਰਾ ਨਗਰ ਹੈ ਕਿ ਜਿਸ ਧਰਤੀ ਨੂੰ ਭਾਗ ਲੱਗੇ ਹੈ ਪੂਰੇ ਪੰਜਾਬ ਦੇ ਸੁਪਰ ਡੁਪਰ ਖਾਰਿਆਂ ਦੇ ਪਹਿਲਵਾਨ ਇਸ ਸਿੰਘ ਮੇਲੇ 'ਚ ਕੁਸ਼ਤੀ ਦੇ ਜੋਰ ਦਿਖਾ ਰਹੇ ਸਮੁੱਚੀ ਗ੍ਰਾਮ ਪੰਚਾਇਤ ਨਗਰ ਦਾ ਵੀ ਧੰਨਵਾਦ ਕਰਦੇ ਹਾਂ ਆਂਢੀ ਗੁਆਂਢੀ ਪਿੰਡਾਂ ਤੋਂ ਆਈਆਂ ਸਾਰੀਆਂ ਸਿੰਘ ਕਮੇਟੀਆਂ ਦਾ ਗ੍ਰਾਮ ਪੰਚਾਇਤਾਂ ਦਾ ਨੰਬਰਦਾਰਾਂ ਦਾ ਸਾਰਿਆਂ ਦਾ ਇੱਥੇ ਪੂਜਾ ਤੇ ਬਹੁਤ ਬਹੁਤ ਧੰਨਵਾਦ ਸਾਹਮਣੇ ਦੇਖਦੇ ਬੱਲੇ ਬੱਲੇ ਕਰਾਤੀ ਹੈ ਗੱਭਰੂ ਨੌਜਵਾਨ ਨੇ ਕੁਸ਼ਤੀ ਜਿੱਤ ਰਹੀ ਹੈ ਅਗਲੀ ਕੁਸ਼ਤੀ ਹੰਸ ਸਿਕੰਦਰ ਜਲਦੀ ਆਓ ਦੀਪੂ ਜਲੰਧਰ ਹੱਥ ਖੜਾ ਕਰਿਆ ਕਰੋ ਦੀਪੂ ਜਲੰਧਰ ਪਤਾ ਲੱਗੇ ਵੀ ਕਿਲੇ ਦਾ ਕਾਲੇ ਰੰਗਾਂ ਗੋਟਾ ਤੇ ਹੰਸ ਸ਼ੰਕਰ ਕਹਿੰਦੇ ਪਹਿਲਵਾਨਾਂ ਦਾ ਪਿੰਡ ਹੈ ਸ਼ੰਕਰ ਕੇ ਐਸ ਮੱਖਣ ਖੰਡ ਮਿਸ਼ਰੀ ਵਰਗੇ ਮਿੱਠੇ ਬੋਲਾਂ ਵਾਲੇ ਗਾਇਕ ਦਾ ਪਿੰਡ ਹੈ ਕਹਿੰਦੇ ਸ਼ੰਕਰ ਦਾਨੀ ਵੀਰਾਂ ਵੱਲੋਂ ਵੀ ਮਾਏ ਦੇ ਖੁੱਲੇ ਗੱਫੇ ਆ ਰਹੇ ਹੈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਅਗਲੀ ਕੁਸ਼ਤੀ ਦਾ ਹੀ ਲਓ ਜੀ ਆਏ ਦੇ ਖੁੱਲੇ ਗੱਫੇ ਅਸੀਂ ਸਿੰਘ ਮੇਲੇ ਲਈ ਆਏ ਹਾਂ ਤਰਸੇਮ ਸਿੰਘ ਜੀ ਉਹ ਵੀ ਮੇਰੇ ਵੀਰਾਂ ਵੱਲੋਂ 5000 ਅਜੇ ਟੱਕਰ ਜੀ 2100 ਰੁਪਈਆ ਗੁਰਮੀਤ ਸਿੰਘ ਜੀ ਗਿੱਲ 5100 ਰੁਪਈਆ ਗੁਪਤ ਦਾਨ 1100 ਰੁਪਈਆ ਦਰਬਾਰਾ ਸਿੰਘ ਜੀ ਕੋਟ 5100 ਰੁਪਈਆ ਪਵਿੱਤਰ ਸਿੰਘ ਜੀ ਖੇਲਾ 11000 ਰੁਪਈਆ ਜੀਤੂ ਪੰਚ ਜੀ ਵੱਲੋਂ 500 ਰੁਪਈਆ ਮਹਿਰਮਪੁਰ ਪ੍ਰਬੰਧਕ ਕਮੇਟੀ ਵੱਲੋਂ 2100 ਰੁਪਈਆ ਬੈਂਸਾਂ ਦੀ ਸਿੰਝ ਕਮੇਟੀ ਸਰਦਾਰ ਮੱਖਣ ਸਿੰਘ ਜੀ ਪ੍ਰਧਾਨ ਜੀ ਵੱਲੋਂ 3100 ਰੁਪਈਆ ਬਾਰੀ ਸੋਨੂੰ ਅੱਟੀ ਵਾਲੇ 500 ਰੁਪਈਆ ਬਾਰੀ ਵੱਲੋਂ 500 ਰੁਪਈਆ ਸੋਨੂੰ ਅੱਟੀ ਵੱਲੋਂ 1100 ਰੁਪਈਆ ਝਲਮਣ ਸਿੰਘ ਜੀ ਮਿਸਤਰੀ 500 ਰੁਪਈਆ ਜੋਰਾ ਸਿੰਘ ਜੀ ਸਰਪੰਚ ਸਾਹਿਬ 500 ਰੁਪਈਆ ਜੀਵਨ ਸਰਪੰਚ ਸਾਹਿਬ ਵੱਲੋਂ 1100 ਰੁਪਈਆ ਭੀਮਾ ਪਹਿਲਵਾਨ ਰਣਜੀਤ ਰਾਣਾ ਪਹਿਲਵਾਨ ਜੀ ਵੱਲੋਂ 11000 ਰੁਪਈਆ ਇਸ ਸਿੰਝ ਮੇਲੇ ਵਾਸਤੇ ਮਾਇਆ ਦਿੱਤੀ ਹੈ ਤਰਸੇਮ ਸਿੰਘ ਜੀ ਜੰਡੂ ਵੱਲੋਂ 2100 ਰੁਪਈਆ ਸੇਵਾ ਸਿੰਘ ਜੀ ਮਿਸਤਰੀ ਵੱਲੋਂ 500 ਰੁਪਈਆ ਜਰਨੈਲ ਸਿੰਘ ਜੀ ਵੱਲੋਂ 1000 ਨਾਲ ਹੀ ਸਾਡਾ ਮੱਧਾ ਸਿੰਘ ਵੀਰਾਂ ਵੱਲੋਂ 500 ਰੁਪਈਆ ਬਿੱਟੂ ਸਰਪੰਚ ਸਾਹਿਬ ਵੱਲੋਂ 500 ਰੁਪਈਆ ਨਾਣੀ ਚੀਮਾ ਕਲਾਂ ਤੋਂ 1100 ਰੁਪਈਆ ਬਲਵੀਰ ਸਿੰਘ ਜੀ ਮਢੇਰ ਉਹਨਾਂ ਵੱਲੋਂ 5000 ਰੁਪਈਆ ਇਸ ਸਿੰਝ ਮੇਲੇ ਵਾਸਤੇ ਮਾ ਕਰਕੇ ਦਿਖਾਓ ਜਿੰਨਾ ਚਿਰ ਮਾੜਾ ਬੋਟਾ ਰਿਸਕ ਲੈ ਕੇ ਦਾਲ ਨਹੀਂ
सिद्धवा बेट ये भी अगली कुश्ती के पहलवान तैयार हुए हर कुश्ती के रेफरी का।